ਡਾਕਟਰ ਸਾਹਿਬ ਜੀ, ਮੈਂ ਹੈਗੀ ਦਰਸ਼ਨਾ ਦੇਵੀ। ਮੈਨੂੰ ਸਾਹ ਦੀ ਪ੍ਰੋਬਲਮ ਆ ਪੁੱਤ ਜੀ। ਖਾਂਸੀ ਵੀ ਉੱਠਦੀ ਆ, ਸਾਹ ਦੀ ਪ੍ਰੋਬਲਮ ਵੀ ਆ। ਬਾਕੀ ਮੈਨੂੰ ਕਿਸੇ ਨੇ ਦੱਸਿਆ ਆ ਕਿ ਤੁਸੀਂ ਸਾਰਦਾ ਡਾਕਟਰ ਦੇ ਕੋਲ ਜਾਓ, ਉੱਥੋਂ ਦਵਾਈ ਮਤਲਬ ਕਿ ਖਾ ਕੇ ਦੇਖੋ ਤੁਸੀਂ। ਮੈਂ ਇਸ ਕਰਕੇ ਸਾਰਦਾ ਡਾਕਟਰ ਕੋਲ ਆਈ ਹਾਂ ਜੀ। ਮੈਨੂੰ ਮਤਲਬ ਕਿ ਉਹਦੇ ਨਾਲ ਫਰਕ ਪੈ ਰਿਹਾ। ਹੁਣ ਬੇਟਾ ਜੀ ਮੈਂ ਠੀਕ ਹਾਂ। ਮੈਂ ਡਾਕਟਰ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ।